ਸੋ ਸਾਰੀ ਮੇਰੀਆਂ ਭੈਣਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ, ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਚਰਨ ਕਮਲ ਧੂਰੀ। ਸੋ ਬੜੀ ਖੁਸ਼ੀ ਹੁੰਦੀ ਹੈ ਜਦੋਂ ਸਾਨੂੰ ਕਾਲਸ ਆਉਂਦੀਆਂ ਨੇ, ਫੋਨ ਆਉਂਦੇ ਨੇ। ਹੁਣ ਮੈਂ ਪਿੱਛੇ ਵੀਡੀਓ ਸ਼ੇਅਰ ਕਰੀ ਸੀ ਇੱਕ, ਜਿੱਦਾਂ ਮਿਰਗੀ ਦੇ ਦੌਰੇ ਬਾਰੇ, ਇੱਕ ਹਾਦਸਾ ਹੁਣ ਉਹ ਟਲਿਆ ਸੀ ਜੋ। ਔਰ ਉਸ ਤੋਂ ਪਹਿਲਾਂ ਵੀ ਹੋਰ ਵੀਡੀਓ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ ਰਹਿਣਾ, ਸ਼ੇਅਰ ਕਰਦਾ ਰਹਿਣਾ। ਔਰ ਉਦੋਂ ਬੜੀ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਦੱਸਦੇ ਹੋ ਵੀ ਤੁਹਾਡਾ ਇਹ ਫਾਰਮੂਲਾ ਅਸੀਂ ਵਰਤਿਆ ਔਰ ਸਾਨੂੰ ਵਰਤ ਕੇ ਇਹਦੇ ਨਾਲ ਸਾਨੂੰ ਬਹੁਤ ਫਾਇਦਾ ਹੋਇਆ। ਔਰ ਕਈਆਂ ਦਾ, ਜਿੱਦਾਂ ਮੈਂ ਇੱਕ ਪਹਿਲਾਂ ਨੁਸਖਾ ਦੱਸਿਆ ਸੀ ਪਿਸ਼ਾਬ ਸੰਬੰਧੀ, ਜਿਨ੍ਹਾਂ ਨੂੰ ਪ੍ਰੋਬਲਮ ਸੀ ਪੱਥਰੀ ਦੀ ਜਾਂ ਪ੍ਰੋਬਲਮ ਸੀ ਜਾਂ ਪਿਸ਼ਾਬ ਦੇ ਵਿੱਚ ਜਲਨ ਹੁੰਦੀ ਸੀ, ਔਰ ਬਹੁਤ ਲੋਕਾਂ ਨੇ ਮੈਨੂੰ ਕਾਲ ਕੀਤੀ ਔਰ ਤੁਸੀਂ ਬਹੁਤ ਨੇ ਪਿਆਰ ਸਤਿਕਾਰ ਦਿੱਤਾ ਔਰ ਦੱਸਿਆ ਵੀ ਇਹ ਸੀ ਵਰਤ ਕੇ ਫਾਰਮੂਲਾ, ਇਹਦਾ ਬਹੁਤ ਸਾਨੂੰ ਫਾਇਦਾ ਹੋਇਆ ਔਰ ਸਮੱਸਿਆ ਦਾ ਇਹਦਾ ਹੱਲ ਹੋਇਆ। ਸੋ ਬਹੁਤ ਖੁਸ਼ੀ ਹੁੰਦੀ ਹੈ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਸਾਡੇ ਦੱਸੇ ਹੋਏ ਨੁਸਖੇ ਤੁਹਾਡੇ ਵਾਸਤੇ ਬਹੁਤ ਕਾਰਗਰ ਸਾਬਤ ਹੋਣ, ਇਸ ਤਰ੍ਹਾਂ ਤੁਹਾਡਾ ਇਲਾਜ ਹੁੰਦਾ ਰਹੇ। ਸੋ ਇਹੀ ਪਰਮਾਤਮਾ ਅੱਗੇ ਅਰਦਾਸ ਹੈ ਕਿ ਕਿਰਪਾ ਕਰਨ, ਸਾਡੇ ਹੱਥ ਜਸ ਦੇਣ। ਸੋ ਹੁਣ ਮੈਂ ਅੱਜ ਗੱਲ ਕਰਨ ਲੱਗਿਆ। ਸੋ ਸਭ ਤੋਂ ਪਹਿਲਾਂ ਇੱਕ ਗੱਲ ਮੈਂ ਕਹਿਣੀ ਚਾਹੂੰਗਾ, ਸਾਡਾ ਇੱਕ ਫੇਸਬੁੱਕ ਦੇ ਉੱਪਰ ਪੇਜ ਹੈ ਵੈਦ ਮੇਘਨਾਥ। ਫੇਸਬੁੱਕ ਪੇਜ ਬਣਾਇਆ ਹੈ ਵੈਦ ਮੇਘਨਾਥ। ਉਹ ਫੇਸਬੁੱਕ ਪੇਜ ਤੁਸੀਂ ਜ਼ਰੂਰ ਲਾਈਕ ਕਰੋ ਔਰ ਉਹਦੇ ਉੱਪਰ ਅਸੀਂ ਨਵੀਂ ਅਪਡੇਟਸ, ਸਾਡੀਆਂ ਵੀਡੀਓ, ਕੋਈ ਹੋਰ ਨੁਸਖੇ ਨਵੇਂ ਸ਼ੇਅਰ ਕਰਦੇ ਰਹਿੰਦੇ ਹਾਂ ਉੱਥੇ। ਔਰ ਨਾਲ ਹੀ YouTube ਦੇ ਉੱਪਰ ਵੀ ਚੈਨਲ ਬਣਾਇਆ ਹੋਇਆ ਵੈਦ ਮੇਘਨਾਥ ਆਯੁਰਵੇਦਾ। YouTube 'ਤੇ ਚੈਨਲ ਹੈ ਵੈਦ ਮੇਘਨਾਥ ਆਯੁਰਵੇਦਾ, ਔਰ ਉਹ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਉਹਦੇ ਵਿੱਚ ਵੀ ਅਸੀਂ ਨਵੀਂ ਵੀਡੀਓ ਉਹਦੇ ਵਿੱਚ ਅਪਲੋਡ ਕਰਦੇ ਰਹਿੰਦੇ ਹਾਂ। ਨਵੇਂ ਨੁਸਖੇ ਹੁੰਦੇ ਨੇ ਅਲੱਗ-ਅਲੱਗ ਬਿਮਾਰੀਆਂ ਦੇ ਸੰਬੰਧ ਵਿੱਚ। ਸੋ ਇਹ ਤੁਸੀਂ ਜ਼ਰੂਰ ਆਪਾਂ YouTube ਚੈਨਲ ਸਬਸਕ੍ਰਾਈਬ ਕਰੋ ਔਰ ਫੇਸਬੁੱਕ ਪੇਜ ਵੈਦ ਮੇਘਨਾਥ ਉਹਨੂੰ ਲਾਈਕ ਕਰੋ, ਤਾਂ ਜੋ ਤੁਹਾਡੇ ਤੱਕ ਨਵੀਆਂ ਸਾਡੀਆਂ ਅਪਡੇਟਸ ਪਹੁੰਚਦੀਆਂ ਰਹਿਣ। ਸੋ ਤੁਹਾਡਾ ਬਹੁਤ ਧੰਨਵਾਦ ਹੈ, ਬਹੁਤ ਸਤਿਕਾਰ ਦਿੰਦੇ ਹੋ, ਪਿਆਰ ਦਿੰਦੇ ਹੋ। ਸੋ ਇਹ ਵੀਡੀਓ ਜਿਹੜੀ ਮੈਂ ਬਣਾਉਣ ਲੱਗਿਆ, ਇਹ ਅੱਜ ਮੈਂ ਖਾਂਸੀ ਜ਼ੁਕਾਮ ਨਜ਼ਲਾ, ਸਾਨੂੰ ਸਰਦੀਆਂ ਦੇ ਵਿੱਚ ਦਿੱਕਤ ਹੁੰਦੀ ਹੈ ਜ਼ਿਆਦਾ, ਉਹਦੇ ਸੰਬੰਧ 'ਚ ਬਣਾਈ ਹੈ ਮੈਂ ਇਹ ਅੱਜ ਬਣਾ ਰਿਹਾ ਜੋ। ਸੋ ਖਾਂਸੀ ਜ਼ੁਕਾਮ ਹੋ ਜਾਂਦਾ, ਛਿੱਕਾਂ ਹੋ ਜਾਂਦੀਆਂ ਨੇ ਸਰਦੀਆਂ ਦੇ ਵਿੱਚ, ਜ਼ਿਆਦਾ ਸਮੱਸਿਆ ਹੁੰਦੀ ਹੈ, ਨੱਕ ਬੰਦ ਹੋ ਜਾਂਦਾ, ਬਹੁਤ ਕਠਿਨਾਈ ਹੁੰਦੀ ਹੈ ਸਾਨੂੰ ਜਿਹਨੂੰ ਇਹ ਪ੍ਰੋਬਲਮ ਹੁੰਦੀ ਹੈ। ਸੋ ਕਿਤੇ ਬਾਹਰ ਅੰਦਰ ਜਾਣਾ, ਛਿੱਕ ਆ ਜਾਣੀ ਜਾਂ ਜ਼ੁਕਾਮ ਹੋ ਜਾਣਾ, ਬਹੁਤ ਸਾਨੂੰ ਆਪਣੇ ਆਪ ਨੂੰ ਮਤਲਬ ਕਿ ਇਰੀਟੇਟ ਜਿਹਾ ਹੁੰਦਾ ਬੰਦਾ ਆਪਣੇ ਆਪ 'ਚ ਹੀ, ਜਾਂ ਦੂਸਰਾ ਵੀ ਕਦੇ ਇਰੀਟੇਟ ਹੋਣ ਲੱਗ ਜਾਂਦਾ, ਜਿੱਦਾਂ ਬਾਰ ਛਿੱਕ ਆਈ ਜਾਣੀ ਜਾਂ ਜ਼ੁਕਾਮ ਛੂੰ ਕਰੀ ਜਾਣਾ। ਸੋ ਇਸ ਤਰ੍ਹਾਂ ਇਹਦੇ ਵਾਸਤੇ ਜੋ ਫਾਰਮੂਲਾ ਤੁਹਾਨੂੰ ਦੱਸਣ ਲੱਗਿਆ, ਬਹੁਤ ਫਾਇਦੇਮੰਦ ਫਾਰਮੂਲਾ ਇਹ ਸਾਡਾ ਅਜਮਾਇਆ ਹੋਇਆ। ਮੈਂ ਹਮੇਸ਼ਾ ਕਹਿਣਾ ਵੀ ਸਾਡੇ ਜੋ ਅਜਮਾਏ ਹੋਏ ਨੁਸਖੇ ਨੇ ਮੇਰੇ ਪਿਤਾ ਜੀ ਦੇ, ਵੈਦ ਮੇਘਨਾਥ ਜੀ ਦੇ, ਉਹੀ ਮੈਂ ਹਮੇਸ਼ਾ ਤੁਹਾਡੇ ਨਾਲ ਸਾਂਝੇ ਕਰਦਾ। 100 ਸਾਲਾਂ ਤੋਂ ਵੱਧ ਜਾਂਚੇ ਹੋਏ, ਪਰਖੇ ਹੋਏ, ਅਜਮਾਏ ਹੋਏ। ਕੋਈ ਮੈਂ ਕਿਤੋਂ ਲਿਖਿਆ ਹੋਇਆ, ਪੜ੍ਹਿਆ ਹੋਇਆ ਕਿਤੋਂ ਮੈਂ, ਜਾਂ ਮੈਨੂੰ ਜਿਹਦੇ ਬਾਰੇ ਨੌਲੇਜ ਨਹੀਂ, ਮੈਂ ਉਹ ਕਦੀ ਵੀ ਤੁਹਾਡੇ ਨਾਲ ਸ਼ੇਅਰ ਨਹੀਂ ਕਰਦਾ। ਹਮੇਸ਼ਾ ਤੁਹਾਡੇ ਨਾਲ ਜਾਂਚਿਆ ਹੋਇਆ, ਪਰਖਿਆ ਹੋਇਆ ਫਾਰਮੂਲਾ ਸ਼ੇਅਰ ਕਰਦਾ, ਜੋ ਕਿ ਪੂਰਾ ਕਾਰਗਰ ਸਾਬਤ ਹੁੰਦਾ ਔਰ ਬਿਲਕੁਲ ਨੈਚੁਰਲੀ ਹੈ। ਸੋ ਅੱਜ ਗੱਲ ਕਰਦੇ ਆਪਾਂ ਖਾਂਸੀ ਜ਼ੁਕਾਮ ਨਜ਼ਲੇ ਦੀ, ਛਿੱਕਾਂ ਦੀ। ਤੁਸੀਂ ਇਹਦੇ ਵਾਸਤੇ ਕੀ ਕਰਨਾ, 7 ਨਗ ਕਾਲੀਆਂ ਮਿਰਚਾਂ ਲੈਣੀਆਂ ਨੇ। ਆਮ ਘਰ ਦੇ ਵਿੱਚ ਅਸੀਂ ਦੇਖਦੇ ਹਾਂ ਕਾਲੀਆਂ ਮਿਰਚਾਂ ਹੁੰਦੀਆਂ ਨੇ, 7 ਨਗ ਲੈਣੇ ਆ ਕਾਲੀਆਂ ਮਿਰਚਾਂ ਦੇ। ਇਹ ਜੋ ਡੋਜ਼ ਦੱਸ ਰਿਹਾ ਮੈਂ, ਇੱਕ ਡੋਜ਼ ਹੈ ਇਹ ਅਡਲਟ ਲਈ, ਵੱਡਿਆਂ ਲਈ ਇੱਕ ਡੋਜ਼ ਹੈ ਇਹ। 7 ਕਾਲੀਆਂ ਮਿਰਚਾਂ ਔਰ 7 ਹੀ ਪਤਾਸੇ ਲੈਣੇ ਆ ਔਰ 11 ਪੱਤੇ ਤੁਲਸੀ ਦੇ, ਤਾਜ਼ੀ ਤੁਲਸੀ ਤੋੜ ਕੇ 11 ਪੱਤੇ ਤੁਲਸੀ ਦੇ ਲੈਣੇ ਆ। ਔਰ ਪਤਾਸਿਆਂ ਦੀ ਜਗ੍ਹਾ 'ਤੇ ਤੁਸੀਂ ਅਗਰ ਪਤਾਸੇ ਨਹੀਂ ਪਾਉਣਾ ਚਾਹੁੰਦੇ, ਪਤਾਸਿਆਂ ਦੀ ਜਗ੍ਹਾ ਤੁਸੀਂ ਗੁੜ ਪਾ ਸਕਦੇ ਹੋ। 10 ਗ੍ਰਾਮ ਗੁੜ ਲੈ ਲਵੋ ਜਾਂ ਫਿਰ 7 ਪਤਾਸੇ। ਸਿਰਫ 3 ਚੀਜ਼ਾਂ ਦਾ ਕੰਬੀਨੇਸ਼ਨ ਹੈ ਇਹ, ਪਤਾਸੇ, ਕਾਲੀਆਂ ਮਿਰਚਾਂ ਔਰ ਤੁਲਸੀ ਦੇ ਪੱਤੇ। ਤਿੰਨੋਂ ਚੀਜ਼ਾਂ ਨੂੰ ਲੈ ਕੇ ਇਹਨੂੰ ਥੋੜ੍ਹਾ ਜਿਹਾ ਕੁੱਟ ਲਓ ਖਰਲ ਦੇ ਵਿੱਚ, ਥੋੜ੍ਹਾ ਜਿਹਾ ਇਹਨੂੰ ਭੰਨ ਕੇ ਸਾਰੀਆਂ ਚੀਜ਼ਾਂ ਨੂੰ, ਔਰ 250 ਮਿਲੀਲੀਟਰ ਪਾਣੀ ਦੇ ਵਿੱਚ, ਜਿਵੇਂ ਪਾਈਆ ਪਾਣੀ ਦੇ ਵਿੱਚ 250 ml ਪਾਣੀ ਦੇ ਵਿੱਚ ਇਹਨੂੰ ਮੱਠੀ ਅੱਗ ਦੇ ਉੱਪਰ ਪਕਾਓ। ਮੱਠੀ ਅੱਗ ਦੇ ਉੱਪਰ ਇਹਨੂੰ ਪਕਾਉਣਾ ਤੁਸੀਂ, ਪਾਈਆ ਪਾਣੀ ਦੇ ਵਿੱਚ, ਜਿਸ ਤਰ੍ਹਾਂ ਗੈਸ ਨੂੰ ਸਿਮ 'ਤੇ ਕਰਕੇ। ਔਰ ਮੱਠੀ ਅੱਗ ਦੇ ਵਿੱਚ ਪਕਾ ਕੇ ਜਦੋਂ ਪਾਣੀ 1/4 ਰਹਿ ਗਿਆ, ਪਾਣੀ ਦਾ ਚੌਥਾ ਹਿੱਸਾ ਬਚ ਗਿਆ, ਜਿੱਦਾਂ ਕਾੜਾ ਬਣਾਉਣਾ ਇਹਦਾ ਆਪਾਂ ਨੇ, ਪਾਣੀ ਜਦੋਂ ਚੌਥਾ ਹਿੱਸਾ ਰਹਿ ਗਿਆ ਤਾਂ ਉਹਨੂੰ ਪੁਣ ਲਵੋ, ਛਾਣ ਲਓ। ਪੁਣ ਕੇ ਉਹਨੂੰ, ਜਿਸ ਤਰ੍ਹਾਂ ਦਿਨੇ ਆਪਾਂ ਖਾਣਾ ਖਾ ਲਿਆ, ਸਪੋਜ਼ 9-10 ਵਜੇ ਜਾਂ 11 ਵਜੇ, ਜਦੋਂ ਵੀ ਆਪਾਂ ਖਾਣਾ ਖਾਂਦੇ ਹਾਂ, ਜਦੋਂ ਆਪਾਂ 2-3 ਘੰਟੇ ਉਸ ਤੋਂ ਬਾਅਦ ਕੁਝ ਖਾਣਾ ਪੀਣਾ ਨਹੀਂ, ਤਾਂ ਉਦੋਂ ਖਾਣੇ ਤੋਂ ਬਾਅਦ ਸੇਵਨ ਕਰ ਲਓ ਤੁਸੀਂ ਇਹ ਡੋਜ਼। ਇਸੇ ਤਰ੍ਹਾਂ ਸ਼ਾਮ ਨੂੰ ਡੋਜ਼ ਬਣਾਓ, ਰਾਤ ਦੇ ਖਾਣੇ ਤੋਂ ਬਾਅਦ ਇਹਦਾ ਸੇਵਨ ਕਰ ਲਓ ਇਹ ਡੋਜ਼ ਦਾ। ਇਸੇ ਤਰ੍ਹਾਂ ਇੰਨੀ ਚੀਜ਼ਾਂ ਲੈ ਕੇ ਇਹ ਡੋਜ਼ ਬਣਾਉਣੀ ਹੈ। ਇਹ ਜਿੰਨੀ ਦੱਸੀ ਹੈ ਮੈਂ ਖੁਰਾਕ, ਇੱਕ ਖੁਰਾਕ ਹੈ, ਇੱਕ ਡੋਜ਼ ਹੈ। ਇਹ ਸਵੇਰੇ ਸ਼ਾਮ ਇਹਦਾ ਸੇਵਨ ਕਰੋ ਤੁਸੀਂ। ਸੋ 10-15 ਦਿਨ ਇਹਦਾ ਸੇਵਨ ਕਰੋਗੇ, ਤੁਹਾਨੂੰ ਰਾਹਤ ਮਿਲੇਗੀ ਖਾਂਸੀ ਨੂੰ, ਜ਼ੁਕਾਮ ਨੂੰ, ਛਿੱਕਾਂ ਤੋਂ। ਬਾਰ ਜਿੱਦਾਂ ਖਾਂਸੀ ਜ਼ੁਕਾਮ ਛਿੱਕਾਂ ਹੁੰਦੀਆਂ, ਉਹਦੇ ਵਿੱਚ ਤੁਹਾਨੂੰ ਰਾਹਤ ਮਿਲੇਗੀ, ਬਹੁਤ ਫਾਇਦਾ ਹੋਏਗਾ ਇਹ ਫਾਰਮੂਲੇ ਨਾਲ। ਸੋ ਤੁਸੀਂ 10-15 ਦਿਨ ਕਰੋ ਸਿਰਫ, ਇਹਦੇ ਨਾਲ ਤੁਹਾਨੂੰ ਬਹੁਤ ਲਾਭ ਮਿਲੇਗਾ।
ਅਗਰ ਤੁਹਾਨੂੰ ਦੁਬਾਰਾ ਤੁਹਾਨੂੰ ਲੱਗਦੀ ਹੈ ਪ੍ਰੋਬਲਮ, ਵਾਰ-ਵਾਰ ਸਮੱਸਿਆ ਹੁੰਦੀ ਹੈ ਕਈ ਵਾਰ, ਫਿਰ ਤੁਸੀਂ ਇਹਦਾ ਸੇਵਨ ਕਰ ਸਕਦੇ ਹੋ। ਇਸੇ ਤਰ੍ਹਾਂ ਫਾਰਮੂਲਾ ਬਣਾ ਕੇ ਇਹਦਾ ਪ੍ਰਯੋਗ ਕਰੋ ਔਰ ਕੋਈ ਨੁਕਸਾਨ ਨਹੀਂ ਤੁਹਾਨੂੰ ਇਹਦਾ। ਇਸ ਤਰ੍ਹਾਂ ਤੁਸੀਂ ਕਰੋ, ਇਸ ਪ੍ਰੋਬਲਮ ਤੁਹਾਡੀ ਖਾਂਸੀ ਜ਼ੁਕਾਮ ਨਾਲ ਲਈ ਠੀਕ ਹੋ ਜਾਏਗੀ ਇਹਦੇ ਨਾਲ। ਸੋ ਸਾਡਾ ਅਜਮਾਇਆ ਹੋਇਆ ਤੁਹਾਨੂੰ ਦੱਸਿਆ ਮੈਂ ਫਾਰਮੂਲਾ ਹੈ। ਸੋ ਇਹ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸਾਰਿਆਂ ਨਾਲ ਸ਼ੇਅਰ ਕਰੋ। ਸੋ ਜੋ ਤੁਹਾਨੂੰ ਚੈਨਲ ਦੱਸਿਆ YouTube 'ਤੇ ਵੈਦ ਮੇਘਨਾਥ ਆਯੁਰਵੇਦਾ, ਉਹਨੂੰ ਸਬਸਕ੍ਰਾਈਬ ਕਰੋ ਔਰ ਫੇਸਬੁੱਕ ਪੇਜ ਹੈ ਵੈਦ ਮੇਘਨਾਥ, ਉਹਨੂੰ ਲਾਈਕ ਕਰੋ। ਤੁਹਾਡੇ ਨਾਲ ਜੋ ਨਵੀਆਂ ਵੀਡੀਓ ਤੁਹਾਡੇ ਕੋਲ ਪਹੁੰਚਦੀਆਂ ਰਹਿਣਗੀਆਂ ਸਾਡੀਆਂ। ਸੋ ਇਸੇ ਤਰ੍ਹਾਂ ਤੁਹਾਡਾ ਪਿਆਰ ਸਤਿਕਾਰ ਮਿਲਦਾ ਰਹੇ ਔਰ ਸਾਡੇ ਦੱਸੇ ਹੋਏ ਫਾਰਮੂਲੇ ਤੁਹਾਡੇ ਵਾਸਤੇ ਬਹੁਤ ਕਾਰਗਰ ਸਾਬਤ ਹੋਣ, ਇਹੀ ਅਰਦਾਸ ਹੈ ਪ੍ਰਮਾਤਮਾ ਅੱਗੇ। ਸੋ ਤੁਸੀਂ ਇਹ ਸਾਰਾ ਫਾਰਮੂਲਾ ਵਰਤ ਕੇ ਇਹਦਾ ਤੁਸੀਂ ਲਾਭ ਉਠਾਓ ਵੱਧ ਤੋਂ ਵੱਧ। ਔਰ ਨਾਲ ਇੱਕ ਹੋਰ ਦੱਸਾਂ, ਜਿਨ੍ਹਾਂ ਦਾ ਨੱਕ ਜ਼ਿਆਦਾ ਬੰਦ ਹੋ ਜਾਂਦਾ, ਜਿੱਦਾਂ ਜ਼ੁਕਾਮ ਕਰਕੇ ਨੱਕ ਜ਼ਿਆਦਾ ਬੰਦ ਹੋ ਜਾਂਦਾ, ਸਾਹ ਲੈਣ ਦੇ ਵਿੱਚ ਦਿੱਕਤ ਆਉਂਦੀ ਹੈ, ਉਹਦੇ ਲਈ ਤੁਸੀਂ ਕੀ ਕਰਨਾ, ਵਿਕਸ ਦੀ ਗੋਲੀ ਲੈ ਲਓ ਇੱਕ। ਵਿਕਸ ਦੀ ਗੋਲੀ ਨੂੰ ਲੈ ਕੇ ਉਹਨੂੰ ਜਿਸ ਤਰ੍ਹਾਂ ਥੋੜ੍ਹੇ ਪਾਣੀ ਦੇ ਵਿੱਚ, ਜਿੱਦਾਂ 1 ਗਲਾਸ ਪਾਣੀ ਦੇ ਵਿੱਚ, ਗਰਮ ਪਾਣੀ ਦੇ ਵਿੱਚ, ਜ਼ਿਆਦਾ ਗਰਮ ਪਾਣੀ ਚਾਹੀਦਾ ਆਪਾਂ ਨੂੰ, ਉਹਦੇ ਵਿੱਚ ਇੱਕ ਗੋਲੀ ਨੂੰ ਪਾ ਕੇ ਉਹਦੀ ਸਟੀਮ ਲੈਣੀ ਆ। ਜਿਸ ਤਰ੍ਹਾਂ ਪਾਣੀ ਨੂੰ ਪਾ ਲਿਆ ਨਾ ਕਿਸੇ ਖੁੱਲ੍ਹੇ ਬਰਤਨ ਦੇ ਵਿੱਚ ਪਾ ਕੇ, ਇਸ ਤਰ੍ਹਾਂ ਮੂੰਹ ਉੱਪਰ ਕਰਕੇ ਉਹਦੀ ਸਟੀਮ ਲੈਣੀ ਹੈ। ਵਿਕਸ ਦੀ ਗੋਲੀ ਗਰਮ ਪਾਣੀ ਦੇ ਵਿੱਚ ਪਾ ਕੇ ਉਹਦੀ ਭਾਫ਼ ਲੈਣੀ ਆਪਾਂ ਨੇ। ਜਿਵੇਂ ਦਿਨ ਦੇ ਵਿੱਚ ਜਾਂ ਰਾਤ ਨੂੰ ਪੈਣ ਲੱਗੇ 1-2 ਵਾਰੀ ਕਰ ਲਓ, ਰਾਤ ਨੂੰ ਸੌਣ ਲੱਗੇ ਕਰ ਲਓ 1 ਵਾਰੀ। ਉਹਦੇ ਨਾਲ ਤੁਹਾਡਾ ਬੰਦ ਨੱਕ ਖੁੱਲ੍ਹ ਜਾਏਗਾ, ਤੁਹਾਨੂੰ ਕੋਈ ਹੋਰ ਜ਼ਿਆਦਾ ਦਵਾਈਆਂ ਲੈਣ ਦੀ ਲੋੜ ਨਹੀਂ ਪਏਗੀ। ਸੋ ਇਹ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸਾਂਝੀ ਕਰੋ ਸਾਰਿਆਂ ਨਾਲ ਔਰ ਫਾਇਦਾ ਉਠਾਇਆ ਕਰੋ ਫਾਰਮੂਲਿਆਂ ਦਾ। ਔਰ ਤੁਸੀਂ ਫਾਇਦਾ ਉਠਾਉਂਦੇ ਹੋ ਔਰ ਸਾਨੂੰ ਜਿਨ੍ਹਾਂ ਦੀਆਂ ਕਾਲਸ ਆਉਂਦੀਆਂ ਨੇ ਬਹੁਤ ਖੁਸ਼ੀ ਹੁੰਦੀ ਹੈ, ਦੱਸਦੇ ਨੇ ਅਸੀਂ ਇਹ ਫਾਰਮੂਲੇ ਤੁਹਾਡੇ ਵਰਤ ਕੇ ਸਾਨੂੰ ਫਾਇਦਾ ਹੋਇਆ। ਸੋ ਬਹੁਤ ਖੁਸ਼ੀ ਹੁੰਦੀ ਹੈ। ਸੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਸਾਂਝੀ ਕਰੋ ਸਾਰਿਆਂ ਨਾਲ, ਸ਼ੇਅਰ ਕਰੋ। ਸੋ ਧੰਨਵਾਦ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।